Adriano soğuk Ay kapıyağını yetkilet koyacağım abi. Korkutmadım. Ya bir tane haydi.
Allah'ını bak. Hadi. Hadi. Hadi bekle lan. Burada ne olacak acaba? Mesela bir duvar mı oldu? Ne oldu? Ne zaman diyelim? Hadi ya, bu yapma. Ne oldu? Hadi diyelim. Baba ya çıkıyor. Yok baba ya.
Bana motive lazım.
ਇੰਚੀ ਵੱਡਾ ਹੋਣਾ ਤੁਸੀਂ 2 ਇੰਚ ਵੱਡਾ ਹੋਣਾ ਬਹੁਤ 2 ਇੰਚ ਉੱਪਰ ਹੈਗਾ ਮੈਨੂੰ ਤਾਂ ਪਾਉ ਤੋਂ ਤੁਹਾਨੂੰ ਪਤਾ ਚੱਲ ਰਿਹਾ ਚੁੱਕ ਰੱਖੀ ਚੁੱਕ ਇਹ ਤਾਂ ਵੈਲਡ ਕਰ ਲਿਆ ਬਾਅਦ ਨਾਲ ਗਾੜੀ ਕਰ ਦਿੱਤਾ
Tabii bakıyorum. Ağrıyor. Ağrıyor. Neydi? Nereden aldı bunu? ਇਹ ਕੀ ਤੋੜ ਤਾਂ ਕੋਈ ਚੜੀ ਨੀਚੇ ਆ ਇਹਨੂੰ ਹੈ ਮੈਨੂੰ ਕੁਛ ਹੋ ਰਿਹਾ ਸ਼ਾਟ ਬਈ ਉਹ ਯਾਰ ਦੂਰ ਸੰਗੜੀ ਨਹੀਂ ਆ ਥੋੜੀ ਇਹ ਰਗੜਾ ਮਾਰ ਦੇ ਸੰਗੋ ਉਹਨੇ ਯਾਰ ਜਿਹੜੇ ਸੀ ਚੱਲ ਆ ਯਾਰ Galiba bağlı değil. İsteyeni görmedim. Tamam. Allah. Aç ortaya ne sıkıntı ben şakalı. बड़ी यार
ਨਹੀਂ ਜੀ ਨੂੰ ਨਵੀਂ ਬਣਾ ਕੇ ਸਮਝ ਕਰੋ ਆਉਂਦੇ ਤੇ ਇਹਨਾਂ ਮੈਨੂੰ ਚੱਲਣਾ ਜੇ ਕੱਪੇ ਪਿਆ ਕਰਾਣੇ ਦਾ ਸਾਨੂੰ ਕੋਲ ਸਹੀ ਰੱਖ ਦੇ ਜਾਣਾ ਤੇ ਬਾਹਰ ਹੋ ਜਾਣਾ ਕੱਪੇ ਵੈਲਡਨ ਬਾਹਰ ਦੀ ਚਲਾਵਾ ਮੋਟਰ ਵਾਜ ਅੱਛਾ ਉਹ ਦੰਦਾਂ ਨਾ ਮਤ ਕਰਦਾ ਕਿ
Araba benziyor. Buna bak, devamlı mantıklı bak. Oraya gidip biraz kullanalım. Doğruncılık bakımda ne yapması gerekiyor? Doğruncılık bakımda. Doğruncılık bakımda. Peki, yapalım tamam olmaz. Orada ya, bu adam mezarına gitti. No, another gig. Bir polis montu gibi görüyorum.
ਜ਼ਿਆਦਾ ਨਹੀਂ ਹੋਇਆ ਮਸ਼ੀਨ ਤੇ ਨਹੀਂ ਮਸ਼ੀਨ ਹੋਇਆ ਤੇ ਅਠਾਰਾਂ ਦੀ ਗੋਟੀ ਨਹੀਂ ਮਿਲਦੀ ਇਹ ਬੜਾ ਘੱਟ ਪੁਰਾਣੀ ਚੀਜ਼ ਪਤਾ ਮੈਨੂੰ ਤਾਂ ਮੂੰਹ ਦਾ ਡਰ ਇਹ ਸਾਨੂੰ ਵੋਟ ਕਿਵੇਂ ਦੀ ਬਣਾਣੀ ਪਊਗੀ ਇਹਦੇ ਵਿੱਚ ਇਹ ਨਹੀਂ ਬਣਦਾ ਆ ਡਰੋਨ ਟੋਚ ਲੱਗੀ ਵਿੱਚ ਹੀ ਰਹਿਣਾ ਨਮਸਕਾਰ ਕਰ ਲਓ ਜਿਹੜਾ ਸਮਾਨ ਜਿਹੜਾ ਵੀ ਹੋ ਗਿਆ ਜਿਹੜਾ ਹੋ ਗਿਆ ਹੁਣ ਤੇ ਚੱਲਦਾ ਸਾਡੀ ਜ਼ਿਆਦਾ ਕਰਨੀ ਹੋਈ
हाँ बजा दो पूरा नंबर लग गया 346 पूरा ये तो करने के नहीं हुए देख लो भाई जी ये ऐसे लगेगा मेरी जान के टुकड़े मेरी जान ये देखो और un negro con ¿no? Un negro con es como no. क्या करना है 맞아요. नहीं वो नहीं बता घंटे दो घंटे बाद काम करेंगे वो ये शाम ही पढ़िए शाम ही पढ़िए ये बहुत अच्छा करता है
ਜਵੇਦ ਨਹੀਂ ਇਹਨਾਂ ਦਾ ਭਰਾ ਹੈ ਸਾਡੀ ਵੱਡਾ ਲੈ ਦੇ ਉਹਨੇ ਉਹ ਗੱਲ ਮੈਂ ਨਾ ਵੀ ਨਾ ਹੋਇਆ ਜਿਹੜਾ ਵੀ ਹੋਇਆ ਤੁਸੀਂ ਚਬਾਉਣ ਲਾ ਲਓ ਹੋਰ ਦੇ ਦਾ ਚੈਨ ਵੇਖ ਕੇ ਲਿਆ ਕੋਨੇ ਕੱਢ ਕੇ ਲਿਆ ਤੂੰ ਮਾਨੇ ਕੋਲ ਇੱਕ ਲਾਸਟ ਚੈਨ ਤੇ ਜਿੰਨਾ ਲੱਗਾ ਦੂਜਾ ਵਾਪਸ ਇਸਲਾਮ ਨੂੰ ਚਲੋ ਇਹ ਤੇ ਪਤਾ ਲੱਗ ਜਾਣਾ ਕਿਤੇ ਕਿੱਥੋਂ ਉਂਗਲ ਲੈਣੀ ਹੋਣੀ ਕੋਈ ਬਾਤ ਨਹੀਂ ਪਿੱਛੇ ਦੇਵਾ ਬਸ ਇਹ ਨਹੀਂ ਸਾਡਾ ਕੰਮ ਜਾਂ ਹੋਰ ਦੇ ਕਿਧਰੇ ਦੇਣਗੇ ਮਾੜਾ ਹੋ ਗਿਆ ਹਾਂ ਬੋਲਾ